ਪੰਜਾਬੀ ਗਾਇਕ ਨਛੱਤਰ ਗਿੱਲ ਜਿਨ੍ਹਾਂ ਦੀ ਪਤਨੀ ਦਾ ਹਾਲ ਹੀ ਦੇ ਵਿੱਚ ਦੇਹਾਂਤ ਹੋ ਗਿਆ ਸੀ ਤੇ ਅੱਜ ਉਹਨਾਂ ਦੀ ਆਤਮਿਕ ਸ਼ਾਂਤੀ ਦੇ ਲਈ ਪਾਠ ਤੇ ਭੋਗ ਪਾਏ ਜਾ ਰਹੇ ਨੇ ਉੱਥੇ ਹੀ ਪਰਿਵਾਰ ਨੂੰ ਹੌਸਲਾ ਦੇਣ ਲਈ ਜਿੱਥੇ ਕਲਾਕਾਰ ਪਰਿਵਾਰਕ ਮੈਂਬਰ ਤੇ ਰਾਜਨੀਤਿਕ ਆਗੂ ਵੀ ਆ ਰਹੇ ਨੇ ਸਾਡੇ ਨਾਲ ਇੱਥੇ ਪਹੁੰਚੇ ਨੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਸਤਿ ਸ਼੍ਰੀ ਅਕਾਲ ਸਰ ਜੋ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਹੈ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਸੀ ਅਤੇ ਇੱਕਦਮ ਅਜਿਹੀ ਘਟਨਾ ਸਾਹਮਣੇ ਆਈ ਹੈ ਕਿਉਂਕਿ ਬਹੁਤ ਹੀ ਦੁਖਦਾਈ ਘਟਨਾ ਹੈਗੀ ਆ ਜਿਸ ਤਰ੍ਹਾਂ ਕਿ ਨਛੱਤਰ ਗਿੱਲ ਜੀ ਹੈਗੇ ਉਹਨਾਂ ਦਾ ਸਾਰੇ ਹਲਕੇ ਸਾਰੇ ਪੰਜਾਬ 'ਚ ਬਹੁਤ ਪਿਆਰ ਹੈਗਾ ਔਰ ਉਹਨਾਂ ਦੇ ਪਰਿਵਾਰ ਨਾਲ ਜੋ ਇਹ ਉਸ ਸਮੇਂ ਘਟਨਾ ਵਾਪਰੀ ਹੈ ਜਦੋਂ ਉਹਨਾਂ ਦੇ ਘਰਾਂ ਵਿੱਚ ਖੁਸ਼ੀ ਦਾ ਮਾਹੌਲ ਸੀਗਾ ਅਤੇ ਬੇਸ਼ੱਕ ਭੈਣ ਜੀ ਜਿਹੜੇ ਬਿਮਾਰ ਸੀਗੇ ਕਾਫੀ ਦੇਰ ਤੋਂ ਪਰ ਫਿਰ ਵੀ ਬਹੁਤ ਅੱਛਾ ਹੁੰਦਾ ਜੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਹੋਰ ਲੰਬੀ ਉਮਰ ਜਿਉਂਦੇ ਕਿਉਂਕਿ ਖੁਸ਼ੀਆਂ ਦੇ ਟਾਈਮ 'ਤੇ ਬੇਸ਼ੱਕ ਉਹਨਾਂ ਦੀ ਬੇਟੀ ਦਾ ਵੀ ਸ਼ਗਨ ਹੋਇਆ ਸੀਗਾ ਬੇਟੇ ਦਾ ਵੀ ਜਿਹੜਾ ਹੈਗਾ ਨੈਕਸਟ ਫੰਕਸ਼ਨ ਸੀਗਾ ਅਤੇ ਇਸ ਕਰਕੇ ਮੈਂ ਗੁਰੂ ਮਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈਗਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਕਿਉਂਕਿ ਸਾਰੇ ਜਾਣਦੇ ਕਿ ਇਹ ਜਿਹੜੀ ਘਟਨਾ ਹੈਗੀ ਆ ਦੁੱਖ ਹੈਗਾ ਇਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਬਹੁਤ ਹੀ ਅਸਹਿ ਘਟਨਾ ਹੈਗੀ ਆ ਪਰ ਫਿਰ ਵੀ ਗੁਰੂ ਮਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਦੁੱਖ ਨੂੰ ਭੁੱਲ ਕੇ ਫਿਰ ਉਸੇ ਤਰ੍ਹਾਂ ਦੁਨੀਆ ਵਿੱਚ ਜਿਹੜਾ ਹੈਗਾ ਵਿਚਰਾਂਗੇ ਤਾਂ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਅਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਵਿੱਚ ਨਛੱਤਰ ਗਿੱਲ ਜੀ ਅਤੇ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੇਟੇ ਦੇ ਨਾਲ ਸਾਰਾ ਦੁੱਖ ਸਾਂਝਾ ਕਰਦਾ ਹੋਇਆ ਆਪਣੇ ਵੱਲ ਸ਼ਰਧਾ ਦੇ ਫੁੱਲ ਭੇਟ ਕਰਦਾ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਜੋ ਨਛੱਤਰ ਗਿੱਲ ਹੈ ਇਸ ਵੇਲੇ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਹੈ ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ ਦੋ ਦਿਨ ਪਹਿਲਾਂ ਹੀ ਬੇਟੀ ਦਾ ਵਿਆਹ ਹੋਇਆ ਸੀ ਅਤੇ ਫਿਰ 16 ਨਵੰਬਰ ਨੂੰ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ 17 ਤਰੀਕ ਨੂੰ ਉਹਨਾਂ ਦੇ ਪੁੱਤਰ ਦਾ ਵਿਆਹ ਸੀ ਅਤੇ ਇਹ ਜੋ ਖੁਸ਼ੀਆਂ ਸੀ ਇਹ ਗਮ ਦੇ ਵਿੱਚ ਤਬਦੀਲ ਹੋ ਗਿਆ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਦੈਨਿਕ ਸਵੇਰਾ ਕਿਉਂਕਿ ਇਹ ਬਹੁਤ ਹੀ ਦੁਖਦਾਈ ਘਟਨਾ ਹੈਗੀ ਆ ਜਿਸ ਤਰ੍ਹਾਂ ਕਿ ਨਛੱਤਰ ਗਿੱਲ ਜੀ ਹੈਗੇ ਉਹਨਾਂ ਦਾ ਸਾਰੇ ਹਲਕੇ ਸਾਰੇ ਪੰਜਾਬ 'ਚ ਬਹੁਤ ਪਿਆਰ ਹੈਗਾ ਔਰ ਉਹਨਾਂ ਦੇ ਪਰਿਵਾਰ ਨਾਲ ਜੋ ਇਹ ਉਸ ਸਮੇਂ ਘਟਨਾ ਵਾਪਰੀ ਹੈ ਜਦੋਂ ਉਹਨਾਂ ਦੇ ਘਰਾਂ ਵਿੱਚ ਖੁਸ਼ੀ ਦਾ ਮਾਹੌਲ ਸੀਗਾ ਅਤੇ ਬੇਸ਼ੱਕ ਭੈਣ ਜੀ ਜਿਹੜੇ ਬਿਮਾਰ ਸੀਗੇ ਕਾਫੀ ਦੇਰ ਤੋਂ ਪਰ ਫਿਰ ਵੀ ਬਹੁਤ ਅੱਛਾ ਹੁੰਦਾ ਜੇ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਹੋਰ ਲੰਬੀ ਉਮਰ ਜਿਉਂਦੇ ਕਿਉਂਕਿ ਖੁਸ਼ੀਆਂ ਦੇ ਟਾਈਮ 'ਤੇ ਬੇਸ਼ੱਕ ਉਹਨਾਂ ਦੀ ਬੇਟੀ ਦਾ ਵੀ ਸ਼ਗਨ ਹੋਇਆ ਸੀਗਾ ਬੇਟੇ ਦਾ ਵੀ ਜਿਹੜਾ ਹੈਗਾ ਨੈਕਸਟ ਫੰਕਸ਼ਨ ਸੀਗਾ ਅਤੇ ਇਸ ਕਰਕੇ ਮੈਂ ਗੁਰੂ ਮਾਂ ਦੇ ਚਰਨਾਂ ਵਿੱਚ ਅਰਦਾਸ ਕਰਦਾ ਹੈਗਾ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ ਕਿਉਂਕਿ ਸਾਰੇ ਜਾਣਦੇ ਕਿ ਇਹ ਜਿਹੜੀ ਘਟਨਾ ਹੈਗੀ ਆ ਦੁੱਖ ਹੈਗਾ ਇਹਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਔਰ ਬਹੁਤ ਹੀ ਅਸਹਿ ਘਟਨਾ ਹੈਗੀ ਆ ਪਰ ਫਿਰ ਵੀ ਗੁਰੂ ਮਾਂ ਦੀ ਕਿਰਪਾ ਦੇ ਨਾਲ ਹੀ ਆਪਾਂ ਦੁੱਖ ਨੂੰ ਭੁੱਲ ਕੇ ਫਿਰ ਉਸੇ ਤਰ੍ਹਾਂ ਦੁਨੀਆ ਵਿੱਚ ਜਿਹੜਾ ਹੈਗਾ ਵਿਚਰਾਂਗੇ ਤਾਂ ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਅਤੇ ਸਮੂਹ ਫਗਵਾੜਾ ਵਾਸੀਆਂ ਵੱਲੋਂ ਅਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਜਿਹੜਾ ਹੈਗਾ ਇਸ ਦੁੱਖ ਦੀ ਘੜੀ ਵਿੱਚ ਨਛੱਤਰ ਗਿੱਲ ਜੀ ਅਤੇ ਉਹਨਾਂ ਦੇ ਪਰਿਵਾਰ ਉਹਨਾਂ ਦੇ ਬੇਟੇ ਦੇ ਨਾਲ ਸਾਰਾ ਦੁੱਖ ਸਾਂਝਾ ਕਰਦਾ ਹੋਇਆ ਆਪਣੇ ਵੱਲ ਸ਼ਰਧਾ ਦੇ ਫੁੱਲ ਭੇਟ ਕਰਦਾ ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਜੋ ਨਛੱਤਰ ਗਿੱਲ ਹੈ ਇਸ ਵੇਲੇ ਬਹੁਤ ਹੀ ਦੁੱਖ ਦੀ ਘੜੀ ਦੇ ਵਿੱਚ ਹੈ ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ ਦੋ ਦਿਨ ਪਹਿਲਾਂ ਹੀ ਬੇਟੀ ਦਾ ਵਿਆਹ ਹੋਇਆ ਸੀ ਅਤੇ ਫਿਰ 16 ਨਵੰਬਰ ਨੂੰ ਉਹਨਾਂ ਦੀ ਪਤਨੀ ਦਾ ਦੇਹਾਂਤ ਹੋ ਗਿਆ 17 ਤਰੀਕ ਨੂੰ ਉਹਨਾਂ ਦੇ ਪੁੱਤਰ ਦਾ ਵਿਆਹ ਸੀ ਅਤੇ ਇਹ ਜੋ ਖੁਸ਼ੀਆਂ ਸੀ ਇਹ ਗਮ ਦੇ ਵਿੱਚ ਤਬਦੀਲ ਹੋ ਗਿਆ ਕੈਮਰਾਮੈਨ ਜਤਿੰਦਰ ਦੇ ਨਾਲ ਮੈਂ ਹਰਮਨ ਦੈਨਿਕ ਸਵੇਰਾ ਟੀਵੀ